डॉक्टर नरेंद्र सिंह कपूर की किताब डूंगियां सिखरां भाग 16 मुस्कराहट दी व्याकरण। मुस्कराहट सुनेहा दंदी है कि दिल दे पक्खों सुख सांद है। मुस्कराहट होंदी कमान वांग टेढ़ी है पर इसका असर तीर वांग सीधा होंदा है। जिस दी मुस्कराहट सोहनी है उसनू किसी प्रकार दे शिंगार दी लोड़ नहीं हुंदी। मुस्कराहट दा अभ्यास बचपन विच ही आरंभ हो जांदा है। बच्चा जदों मुस्करा के माँ वल वेखता है तां माँ दे अंगां विच रौनक पसर जांदी है अते उसनू चा चढ़ जांदा है अते माँ बच्चे नू चुम लैंदी है। सुते हुए बच्चे दे चेहरे ते हल्की जिही मुस्कराहट हुंदी है जिस नूं वेख के वेखण वाले नूं भी अपने सुंदर होण दा अहसास हुंदा है। जागदे बच्चे उपर वल वेखते हन पर उपर वल वेख्या पता लगता है कि बहुते व्यक्तियों दे चेहरे लटके हुए हुंदे हन अते लटके हुए चेहरे वेख के बच्चे रो पैंदे हन। मुस्कराउण वाले चेहरे विच गुलाई आ जांदी है अते मुस्कराहट दी उपजाई गुलाई विच सुंदरता हुंदी है। मुस्कराहट चेहरे दा पहरावा हुंदी है अते दिल दा गहना। जो मर्जी पहनो प्रभाव चेहरे दा ही पवेगा। चेहरे उत्ते भी जो मर्जी लाओ जे चेहरे उत्ते मुस्कराहट नहीं तां लाया मलिया किसे लेखे नहीं लगदा। जे चेहरे ते मुस्कराहट होवे तां साधारण कपड़े भी फुलकारी वांग लगदे हन। इस्त्रियां पुरशां नालों इसलिए वधेरे मुस्कराउंदियां हन क्योंकि उन्होंने अपने आप नूं सियाणे समझण वाले पुरशां तों अपनी गल मनवाउणी हुंदी है। जिन्हां नूं असीं सोहणा समझदे हाँ उन्हां विच साडी दिलचस्पी आप मुहारे जाग पैंदी है। जिहड़ी चीज़ सानू चंगी लगदी है उस बारे असीं निरपक्ष नहीं हो सकते क्योंकि सुंदरता नूं वेख के असीं अपनी अकल नूं परे रख दिंदे हाँ। मुस्कराहुण नाल दो व्यक्तियों विचकार फासला घट जाता है अते कई बारे फासला मिट भी जाता है। जेड़ा मुस्कराहट नाल सानू हराउंदा है उसका असी विरोध जां रोस नहीं करदे सगों उसका धन्नवाद करदे हाँ। उंज तां हर थां असी आजादी नाल तांगदे हाँ पर सुंदरता दी असी गुलामी करनी पसंद करदे हाँ अते अपने प्यारे दी कैद विच ही असी आजाद महसूस करदे हाँ। जे कोई सोहना भी होवे ते मुस्करावे भी तो उसकी सुंदरता विचों खुशबू भी आउण लग पैंदी है। मुस्कराहट ना उपजे तो प्यार दी गलबात रुक जांदी है। हंजू ना वगण तो प्रेम दी वेल सुक जांदी है। हसण दा ढंग हर समाज दा वखरा हुंदा है जदों कि मुस्कराउण दा ढंग सब थावां ते इक्को जिहा हुंदा है। धरती दे जिस भाग विच लोक वसते हन उन्हां दी मुस्कराहट उस थां दी धरती वर्गी हुंदी है। मुस्कराहट ग्लोबल भाषा है जिस दी व्याकरण सभनी थाई इक्को है। मुस्कराउण वाले दी हाजरी विच असी सौखे महसूस करदे हाँ, साडा डर मुक जांदा है अते असी परवानगी नूं माणदे हाँ। किसी मुलवान गल दे समझ आ जाण ते भी मुस्कराहट उपजदी है अते इह साडे सफल हो जाण दा भी ऐलान करदी है। मुस्कराउंदा चेहरा हरे सेबां विच लाल सेब वांग लगदा है। धोते हुए कपड़े जां मांजे हुए भांडे मुस्कराउंदे हन। कम वाली थां ते सवेरे सारे एक दूजे नूं मुस्करा के मिलदे हन। मेरे एक सर्जन डॉक्टर मित्र हन ਉਹ ਦੱਸ ਰਹੇ ਸਨ ਕਿ ਓਪਰੇਸ਼ਨ ਤੋਂ ਮਗਰੋਂ ਹਾਲ ਚਾਲ ਪੁੱਛਣ ਅਤੇ ਜਦੋਂ ਮਰੀਜ਼ ਮੁਸਕਰਾਵੇ ਤਾਂ ਡਾਕਟਰ ਨੂੰ ਯਕੀਨ ਹੋ ਜਾਂਦਾ ਹੈ ਕਿ ਓਪਰੇਸ਼ਨ ਕਾਮਯਾਬ ਹੋਇਆ ਹੈ। ਅਧਿਆਪਕਾਂ ਦੀਆਂ ਸਮਝਾਈਆਂ ਗੁੱਝੀਆਂ ਗੱਲਾਂ ਵਿਦਿਆਰਥੀਆਂ ਦੇ ਚਿਹਰਿਆਂ 'ਤੇ
ਮੁਸਕਰਾਹਟਾਂ ਉਪਜਾਉਂਦੀਆਂ ਹਨ। ਨਵੇਂ ਵਿਦਿਆਰਥੀ ਮੁਸਕਰਾਉਂਦੇ ਮੁਸਕਰਾਉਂਦੇ ਇੱਕ ਦੂਜੇ ਦੇ ਨੇੜੇ ਆ ਜਾਂਦੇ ਹਨ। ਜਮਾਤੀ ਹੋਣ ਦੇ ਅਧਿਕਾਰ ਨਾਲ ਇੱਕ ਨਵੇਂ ਦਾਖਲ ਹੋਏ ਲੜਕੇ ਨੇ ਆਪਣੀ ਜਮਾਤਣ ਲੜਕੀ ਨੂੰ ਪੁੱਛਿਆ, ਕਿਤਨੇ ਦਿਨ ਹੋ ਗਏ ਹਨ ਤੂੰ ਕਾਲਜ ਨਹੀਂ ਆਈ? ਲੜਕੀ ਨੇ ਘਬਰਾ ਕੇ ਸ਼ਰਮਾਉਂਦਿਆਂ ਮੁਸਕਰਾ ਕੇ ਕਿਹਾ, ਤੂੰ ਕਦੋਂ ਤੋਂ ਦਿਨ ਗਿਣਨੇ ਸ਼ੁਰੂ ਕਰ ਦਿੱਤੇ ਹਨ? ਜੇ ਪ੍ਰਸੰਨਤਾ ਵੱਡੀ ਹੋਵੇ ਤਾਂ ਚਿਹਰੇ 'ਤੇ ਮੁਸਕਰਾਹਟਾਂ ਦੀਆਂ ਤਹੀਆਂ ਲੱਗ ਜਾਂਦੀਆਂ ਹਨ। ਜਦੋਂ ਕੋਈ ਭੀੜ ਵਿੱਚੋਂ ਵੇਖ ਕੇ ਮੁਸਕਰਾਏ ਤਾਂ ਅਨੇਕਾਂ ਬੱਤੀਆਂ ਵਿੱਚੋਂ ਉਹੀ ਬੱਤੀ ਜਗ ਰਹੀ ਪ੍ਰਤੀਤ ਹੁੰਦੀ ਹੈ। ਚੋਰ ਜੰਦਰਿਆਂ ਨੂੰ ਵੇਖ ਕੇ ਮੁਸਕਰਾਉਂਦੇ ਹਨ। ਈਰਖਾਲੂ ਦੀ ਮੁਸਕਰਾਹਟ ਵਿੱਚੋਂ ਚੁਣੌਤੀ ਹੁੰਦੀ ਹੈ ਅਤੇ ਦੁਸ਼ਮਣ ਦੀ ਮੁਸਕਰਾਹਟ ਵਿੱਚ ਬੰਗਾਰ। ਪਾਗਲ ਸ਼ਰਾਬੀ ਜਾਂ ਬਦਮਾਸ਼ ਦੀ ਮੁਸਕਰਾਹਟ ਆਪਣੀ ਥਾਂ ਤੋਂ ਹਿੱਲੀ ਹੋਈ ਹੁੰਦੀ ਹੈ। ਹਰ ਕਿਸੇ ਦੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਆਉਂਦਾ ਹੈ ਜਿਸ ਦੀਆਂ ਮੁਸਕਰਾਹਟਾਂ ਚੇਤਿਆਂ ਵਿੱਚ ਵਸ ਜਾਂਦੀਆਂ ਹਨ। ਅਜਿਹੇ ਅਨੋਖੇ ਅਤੇ ਅਨਮੋਲ ਅਨੁਭਵ ਅਕਸਰ ਵਿਆਹ ਤੋਂ ਪਹਿਲਾਂ ਹੁੰਦੇ ਹਨ, ਜਦੋਂ ਸਾਡੇ ਵਿੱਚ ਕੁਰਬਾਨ ਹੋਣ ਅਤੇ ਖਤਰੇ ਮੁੱਲ ਲੈਣ ਅਤੇ ਵੱਡੇ ਘਾਟੇ ਬਰਦਾਸ਼ਤ ਕਰਨ ਦੀ ਹਿੰਮਤ ਅਤੇ ਦਲੇਰੀ ਹੁੰਦੀ ਹੈ। ਵਿਆਹ ਪਾਣੀ ਦਾ ਘੜਾ ਹੁੰਦਾ ਹੈ, ਜਦੋਂ ਕਿ ਆਪੇ ਲੱਭੇ ਪਿਆਰ ਦਾ ਸੁਭਾਅ ਚਸ਼ਮੇ ਵਾਲਾ ਹੁੰਦਾ ਹੈ। ਤੁਹਾਡੀ ਜ਼ਿੰਦਗੀ ਵਿੱਚ ਵੀ ਕੋਈ ਆਇਆ ਹੋਵੇਗਾ। ਮੇਰੇ ਜੀਵਨ ਵਿੱਚ ਵੀ ਇੱਕ ਆਈ ਸੀ, ਜਿਸ ਤੋਂ ਪਤਾ ਲੱਗਿਆ ਸੀ ਕਿ ਸੁੰਦਰਤਾ ਉਹ ਹੈ ਜਿਸ ਨੂੰ ਅਸੀਂ ਵੇਖਦੇ ਹਾਂ, ਸੋਹਣਾ ਉਹ ਹੈ ਜਿਹੜਾ ਸਾਨੂੰ ਵੇਖਦਾ ਹੈ। ਉਹ ਮੇਰੀ ਜਮਾਤਣ ਸੀ, ਹੋਰਾਂ ਲਈ ਉਹ ਚਾਨਣ ਮੁਨਾਰਾ ਸੀ, ਮੇਰੇ ਲਈ ਉਹ ਬੰਦਰਗਾਹ ਵੀ ਸੀ। ਉਸ ਦੇ ਦਰਸ਼ਨ ਕਰਨਾ ਮੇਰੀਆਂ ਅੱਖਾਂ ਦਾ ਨਿਤਨੇਮ ਸੀ। ਮੈਨੂੰ ਉਸਦਾ ਪਰਛਾਵਾਂ ਵੀ ਮੁਸਕਰਾਉਂਦਾ ਵਿਖਾਈ ਦਿੰਦਾ ਸੀ। ਉਸ ਦੀ ਆਵਾਜ਼ ਵਿੱਚ ਜਲ ਤਰੰਗ ਸੀ, ਉਸਦੀ ਤੱਕਣੀ ਆਲੇ ਦੁਆਲੇ ਨੂੰ ਚਿੱਤਰ ਬਣਾ ਦਿੰਦੀ ਸੀ। ਉਹ ਇਕੱਲੀ ਹੀ ਬਹੁਤ ਸੰਮਤੀ ਸੀ। ਉਸਦੇ ਕਲਾਸ ਵਿੱਚ ਆਉਣ ਨਾਲ ਵਿਆਹ ਵਾਲੀ ਰੌਣਕ ਹੋ ਜਾਂਦੀ ਸੀ। ਉਹ ਆਪਣੀ ਰੋ ਰਹੀ ਸਹੇਲੀ ਨੂੰ ਚੁੱਪ ਕਰਾਉਂਦੀ ਕਰਾਉਂਦੀ ਆਪ ਰੋਣ ਲੱਗ ਪੈਂਦੀ ਸੀ। ਉਸਦੀ ਹਰ ਚੀਜ਼ ਚੋਰੀ ਕਰਕੇ ਸਾਂਭਣ ਯੋਗ ਸੀ। ਉਸ ਦੀ ਅਮੀਰੀ ਇਹ ਸੀ ਕਿ ਉਹ ਹਰ ਵੇਲੇ ਮੁਸਕਰਾਉਂਦੀ ਰਹਿੰਦੀ ਸੀ। ਉਸ ਨੂੰ ਮੁਸਕਰਾਉਣ ਵਾਸਤੇ ਕੋਈ ਕਾਰਨ ਨਹੀਂ ਸੀ ਲੱਭਣਾ ਪੈਂਦਾ। ਕਈ ਕਹਿੰਦੇ ਸਨ ਕਿ ਉਹ ਆਪਣਾ ਚਿਹਰਾ ਦਰਿਆ ਦੀਆਂ ਛੱਲਾਂ ਵਿੱਚ ਧੋਂਦੀ ਸੀ। ਉਹ ਸਾਡੇ ਸਾਰਿਆਂ ਦੀ ਸੋਚ ਉੱਤੇ ਰਾਜ ਕਰਦੀ ਸੀ। ਉਸ ਦੀ ਸੁਰਤ ਵੇਖ ਕੇ ਸਾਨੂੰ ਸਾਰਿਆਂ ਨੂੰ ਆਪਣੀ ਸ਼ਕਲ ਭੁੱਲ ਜਾਂਦੀ ਸੀ। ਜਿਤਨੀ ਸੁੰਦਰਤਾ ਕਿਸੇ ਵਿੱਚ ਵੇਖਣ ਦੀ ਹਿੰਮਤ ਹੁੰਦੀ ਸੀ ਉਹ ਉਤਨੀ ਹੀ ਸੁੰਦਰ ਲੱਗਦੀ ਸੀ। ਕਿਸੇ ਵੀ ਤਸਵੀਰ ਵਿੱਚ ਉਸ ਦੀ ਸੁੰਦਰਤਾ ਦੇ ਸਾਰੇ ਪੱਖ ਨਹੀਂ ਸਨ ਆ ਸਕਦੇ। ਚਿੱਤਰਕਾਰ ਜਿਹੜੀ ਸੁੰਦਰਤਾ ਨੂੰ ਚਿੱਤਰ ਵਿੱਚ ਨਹੀਂ ਢਾਲ ਸਕਦੇ, ਸ਼ਾਇਰ ਉਸਨੂੰ ਗਜ਼ਲ ਵਿੱਚ ਪੇਸ਼ ਕਰਦੇ ਹਨ। ਉਸਨੇ ਸਾਰੀ ਕਲਾਸ ਨੂੰ ਕਵੀ ਬਣਾਇਆ ਹੋਇਆ ਸੀ। ਉਹ ਆਉਂਦੀ ਸੀ ਤਾਂ ਹੀ ਕਲਾਸ ਲੱਗਦੀ ਸੀ। ਪਹਿਲੀ ਵਾਰ ਉਸਨੂੰ ਵੇਖ ਕੇ ਮੈਂ ਆਪਣੇ ਮਿੱਤਰ ਨੂੰ ਲਿਖਿਆ ਸੀ, ਮੈਂ ਅੱਜ ਬਹੁਤ ਸੋਹਣਾ ਚਿਹਰਾ ਵੇਖਿਆ ਹੈ, ਦਿਲ ਕਰਦਾ ਹੈ ਤੈਨੂੰ ਆਪਣੀਆਂ ਅੱਖਾਂ ਭੇਜ ਦੇਵਾਂ। ਉਸ ਵਿੱਚ ਆਪਣੀ ਮੁਸਕਰਾਹਟ ਨਾਲ ਹਨੇਰਿਆਂ ਨੂੰ ਰਿਛਨਾਉਣ ਦੀ ਤਾਕਤ ਸੀ। ਉਸਨੂੰ ਵੇਖ ਕੇ ਇੰਝ ਲੱਗਦਾ ਸੀ ਜਿਵੇਂ ਕਿਸੇ ਬੇਘਰੇ ਨੂੰ ਘਰ ਅਤੇ ਕਿਸੇ ਡੁੱਬਦੇ ਨੂੰ ਕਿਨਾਰਾ ਮਿਲ ਗਿਆ ਹੋਵੇ। ਉਸਦਾ ਦਿਸੀ ਜਾਣਾ ਹੀ ਸਾਡੀ ਪੂਰਨਤਾ ਸੀ। ਦੁਰਭਾਗਵਸ਼ ਇਤਨੀ ਵੱਡੀ ਦੁਨੀਆ ਵੀ ਉਸ ਲਈ ਛੋਟੀ ਹੀ ਸਾਬਤ ਹੋਈ। ਫਿਰ ਉਵੇਂ ਹੀ ਹੋਇਆ ਜਿਵੇਂ ਸੋਹਣੇ ਗੁਲਾਬ ਦੇ ਫੁੱਲਾਂ ਨਾਲ ਹੁੰਦਾ ਹੈ। ਦੂਰੋਂ ਇੱਕ ਸੌਦਾਗਰ ਆਇਆ ਜਿਹੜਾ ਮਹੀਨਿਆਂ ਵਿੱਚ ਹੀ ਉਸਨੂੰ ਵਿਧਵਾ ਕਰ ਗਿਆ ਅਤੇ ਬੱਚੇ ਨੂੰ ਜਨਮ ਦਿੰਦਿਆਂ ਉਹ ਆਪ ਮੁੱਕ ਗਈ। ਸੁਣਿਆ ਸੀ ਪਰੀਆਂ ਮਾਵਾਂ ਨਹੀਂ ਬਣਦੀਆਂ। ਮਨੁੱਖ ਦੀ ਜ਼ਿੰਦਗੀ ਵਿੱਚ ਜਿਉਂ ਜਿਉਂ ਵਕਤ ਬੀਤਦਾ ਹੈ, ਖੁਸ਼ੀ ਦੀ ਥਾਂ ਦੁਰਘਟਨਾਵਾਂ ਦੀ ਗਿਣਤੀ ਵਧਣ ਕਾਰਨ ਮੁਸਕਰਾਹਟਾਂ ਅਤੇ ਵਹਿਣਾਂ ਦਾ ਅਨੁਪਾਤ ਬਦਲਦਾ ਰਹਿੰਦਾ ਹੈ। ਮੁਸਕਰਾਹਟ ਅਤੇ ਹਾਸੇ ਵਿੱਚ ਅਨੇਕਾਂ ਸਾਂਝਾਂ ਦੇ ਬਾਵਜੂਦ ਇੱਕ ਬੁਨਿਆਦੀ ਅੰਤਰ ਹੈ ਕਿ ਹਾਸੇ ਦਾ ਸ਼ੋਰ ਹੁੰਦਾ ਹੈ, ਮੁਸਕਰਾਹਟ ਦੀ ਤਾਕਤ ਉਸਦੀ ਖਾਮੋਸ਼ੀ ਵਿੱਚ ਹੁੰਦੀ ਹੈ। ਪੜ੍ਹੇ ਲਿਖੇ ਚੁੱਪ ਸਾਊ ਸਲੀਕੇ ਵਾਲੇ ਹੱਸਣ ਦੀ ਥਾਂ ਮੁਸਕਰਾਉਂਦੇ ਹਨ। ਸਾਡੇ ਧਾਰਮਿਕ ਸਥਾਨ ਹੱਸਣ ਦੀ ਆਗਿਆ ਨਹੀਂ ਦਿੰਦੇ, ਪਰ ਮੁਸਕਰਾਉਣ ਉੱਤੇ ਕੋਈ ਰੋਕ ਨਹੀਂ।
ਮੁਸਕਰਾਉਂਦੇ ਅਸੀਂ ਸਤਿਕਾਰ ਵਜੋਂ ਬਰਾਬਰੀ ਆਧਾਰ 'ਤੇ ਹਾਂ, ਜਦੋਂ ਕਿ ਹੱਸਿਆ ਕਿਸੇ ਦੀ ਮੂਰਖਤਾ ਜਾਂ ਕਿਸੇ ਕਮਜ਼ੋਰੀ 'ਤੇ ਹੀ ਜਾਂਦਾ ਹੈ। ਇਹ ਕਮਜ਼ੋਰੀ ਸਰੀਰ ਵਿੱਚ, ਬੁੱਧੀ ਵਿੱਚ, ਵਿਹਾਰ ਆਦਿ ਵਿੱਚ ਕਈ ਪੱਖਾਂ ਤੋਂ ਹੀ ਹੋ ਸਕਦੀ ਹੈ। ਜੇ ਹੱਸਿਆ ਕਿਸੇ ਦੀ ਕਮਜ਼ੋਰੀ ਉੱਤੇ ਜਾਂਦਾ ਹੈ ਤਾਂ ਮੁਸਕਰਾਇਆ ਕਿਸੇ ਦੀ ਸ਼ਕਤੀ ਜਾਂ ਗੁਣ ਉੱਤੇ ਜਾਂਦਾ ਹੈ। ਅਸੀਂ ਦੂਜਿਆਂ ਵਿੱਚ ਉਹਨਾਂ ਗੁਣਾਂ ਦੀ ਹੀ ਪ੍ਰਸ਼ੰਸਾ ਕਰਦੇ ਹਾਂ ਜਿਹੜੇ ਅਸੀਂ ਸਮਝਦੇ ਹਾਂ ਸਾਡੇ ਵਿੱਚ ਵੀ ਹਨ। ਮੁਸਕਰਾਉਣਾ ਪ੍ਰਸ਼ੰਸਾ ਦਾ ਸੰਕੇਤ ਹੁੰਦਾ ਹੈ। ਪ੍ਰਸ਼ੰਸਾ ਮਨੁੱਖ ਦੀ ਬੁਨਿਆਦੀ ਭੁੱਖ ਹੈ। ਜਿਸ ਤੋਂ ਪ੍ਰਸ਼ੰਸਾ ਮਿਲਦੀ ਹੈ ਸਾਨੂੰ ਉਹ ਆਪ ਵੀ ਚੰਗਾ ਲੱਗਣ ਲੱਗ ਪੈਂਦਾ ਹੈ। ਸਿਆਣੇ ਲੋਕਾਂ ਦੇ ਚਿਹਰੇ 'ਤੇ ਉਦਾਸੀ ਦੀ ਇੱਕ ਝਲਕ ਹੁੰਦੀ ਹੈ, ਇਸ ਲਈ ਉਹਨਾਂ ਦੀ ਮੁਸਕਰਾਹਟ ਇੱਕ ਇਸ ਉਦਾਸੀ ਦੀ ਛਾਂ ਕਾਰਨ ਡੂੰਘੀ ਹੋ ਜਾਂਦੀ ਹੈ। ਉਹਨਾਂ ਦੀ ਮੁਸਕਰਾਹਟ ਵਿੱਚ ਉਦਾਰਤਾ ਹੁੰਦੀ ਹੈ ਅਤੇ ਉਦਾਰਤਾ ਵਿੱਚ ਮਾਫ਼ ਕਰਨ ਅਤੇ ਪ੍ਰਵਾਨ ਕਰਨ ਦੀ ਬਿਰਤੀ ਹੁੰਦੀ ਹੈ। ਉਮਰ ਕੋਈ ਹੋਵੇ, ਮੁਸਕਰਾਉਂਦਿਆਂ ਅਸੀਂ ਜਵਾਨ ਲੱਗਦੇ ਹੀ ਨਹੀਂ, ਜਵਾਨੀ ਨੂੰ ਮਹਿਸੂਸ ਵੀ ਕਰਦੇ ਹਾਂ। ਇਸਤਰੀਆਂ ਮੁਸਕਰਾ ਕੇ ਆਪਣੇ ਨੈਣ ਨਕਸ਼ਾਂ ਨੂੰ ਤਿੱਖਾ ਅਤੇ ਪੁਰਸ਼ ਆਪਣੀ ਅਕਲ ਨੂੰ ਕੂਲਾ ਕਰ ਲੈਂਦੇ ਹਨ। ਮੁਸਕਰਾਉਣਾ ਬੁੱਲਾਂ ਦੀ ਦੂਜੀ ਉੱਤਮ ਵਰਤੋਂ ਦਾ ਸੰਕੇਤ ਹੈ। ਬੁੱਲਾਂ ਦੀ ਪਹਿਲੀ ਅਤੇ ਉੱਚਤਮ ਵਰਤੋਂ ਦਾ ਚੁੰਮਣਾ ਹੈ, ਤੀਜੀ ਵਰਤੋਂ ਚੰਗਾ ਬੋਲਣਾ ਹੈ ਅਤੇ ਦੁਰਵਰਤੋਂ ਗਾਲਾਂ ਕੱਢਣਾ ਹੈ। ਸਿਆਣੀ ਅਤੇ ਸੋਹਣੀ ਇਸਤਰੀ ਲਈ ਇੱਕ ਹੀ ਚੁੰਮਣ ਨਾਲ ਜਾਣ ਜਾਂਦੀ ਹੈ ਕਿ ਪੁਰਸ਼ ਕਿਤਨਾ ਪਿਆਰ ਵਿੱਚ ਹੈ। ਪਿਆਰ ਵਿੱਚ ਕਿਸੇ ਨੂੰ ਚੁੰਮਣ ਉਪਰੰਤ ਅੱਗੇ ਹੀ ਜਾਇਆ ਜਾ ਸਕਦਾ ਹੈ, ਪਿੱਛੇ ਨਹੀਂ ਮੁੜਿਆ ਜਾਂਦਾ। ਇਸਤਰੀ ਨੂੰ ਚੁੰਮਣ ਉਪਰੰਤ ਪੁਰਸ਼ ਦੇ ਵਿਹਾਰ ਵਿੱਚ ਕਾਹਲ ਪੈਦਾ ਹੋ ਜਾਂਦੀ ਹੈ, ਜਦੋਂ ਕਿ ਇਸਤਰੀ ਚਾਹੁੰਦੀ ਹੈ ਕਿ ਪੁਰਸ਼ ਜਲਦੀ ਤਾਂ ਕਰੇ ਪਰ ਕਾਹਲੀ ਨਾ ਕਰੇ। ਉਹ ਸੁਨੇਹਾ ਦਿੰਦੀ ਹੈ ਕਿ ਪਿਆਰ ਮਿਲੇਗਾ ਪਰ ਇੱਕਦਮ ਨਹੀਂ ਮਿਲੇਗਾ। ਚੁੰਮਣ ਵਿੱਚ ਭਵਿੱਖ ਦਾ ਸੁਨੇਹਾ ਹੁੰਦਾ ਹੈ, ਇਸ ਲਈ ਵਿਰੋਧਤਾ ਮੁੱਕ ਜਾਂਦੀ ਹੈ, ਆਸ ਵੱਧ ਜਾਂਦੀ ਹੈ, ਸੁੱਤੀਆਂ ਹਿੰਮਤਾਂ ਜਾਗ ਪੈਂਦੀਆਂ ਹਨ। ਵਿਸ਼ਰਾਮ ਚਿੰਨ੍ਹਾਂ ਦੀ ਭਾਸ਼ਾ ਵਿੱਚ ਚੁੰਮਣ ਕਈ ਵਾਰੀ ਪ੍ਰਸ਼ਨ ਚਿੰਨ੍ਹ ਅਤੇ ਕਈ ਵਾਰੀ ਬਿਸਮਕ ਚਿੰਨ੍ਹ ਹੁੰਦਾ ਹੈ। ਚੁੰਮਣਾ ਸੰਦੀਵਤਾ ਦਾ ਅਹਿਸਾਸ ਕਰਾਉਂਦਾ ਹੈ, ਅਤੀਤ ਦੇ ਦੁੱਖ ਭੁਲਾਉਂਦਾ ਹੈ, ਭਵਿੱਖ ਦੀ ਚਿੰਤਾ ਮਿਟਾਉਂਦਾ ਹੈ। ਅਕਸਰ ਪੁਰਸ਼ ਇਸਤਰੀ ਨੂੰ ਚੁੰਮਦਾ ਹੈ ਪਰ ਜਦੋਂ ਇਸਤਰੀ ਪੁਰਸ਼ ਨੂੰ ਚੁੰਮਦੀ ਹੈ ਤਾਂ ਉਹ ਐਲਾਨ ਵੀ ਕਰਦੀ ਹੈ ਕਿ ਤੂੰ ਮੈਨੂੰ ਪ੍ਰਵਾਨ ਹੈ। ਇੱਕ ਇਸਤਰੀ ਦੱਸ ਰਹੀ ਸੀ ਕਿ ਇੱਕ ਵਾਰੀ ਜਦੋਂ ਉਸਦੇ ਪ੍ਰੇਮੀ ਨੇ ਚਾਹਿਆ ਸੀ ਕਿ ਮੈਂ ਉਸਨੂੰ ਚੁੰਮ ਲਵਾਂ ਤਾਂ ਮੈਂ ਕਿਹਾ ਸੀ ਨਹੀਂ, ਮੈਂ ਅਜਿਹਾ ਨਹੀਂ ਕਰ ਸਕਦੀ ਕਿਉਂਕਿ ਮੇਰੀ ਮਾਂ ਨੇ ਰੋਕਿਆ ਸੀ ਕਿ ਪੁਰਸ਼ਾਂ ਨਾਲ ਅਜਿਹਾ ਵਿਹਾਰ ਨਹੀਂ ਕਰਨਾ। ਉਹ ਉਦਾਸ ਹੋ ਗਿਆ ਸੀ ਪਰ ਮੈਂ ਉਸਨੂੰ ਜਾਣ ਨਾ ਦਿੱਤਾ। ਜਦੋਂ ਉਹ ਹੋਰ ਉਦਾਸ ਹੋ ਗਿਆ ਤਾਂ ਮੈਂ ਕਿਹਾ ਮੇਰੀ ਨੇ ਮੈਨੂੰ ਰੋਕਿਆ ਸੀ, ਤੈਨੂੰ ਤਾਂ ਨਹੀਂ ਰੋਕਿਆ, ਅਤੇ ਮੇਰੀ ਗੱਲ ਸੁਣ ਕੇ ਉਹ ਪੋਰਸ ਤੋਂ ਸਿਕੰਦਰ ਬਣ ਗਿਆ ਸੀ। ਉਸਦਾ ਪਿਆਰ ਮੇਰੇ ਲਈ ਬੜਾ ਕੀਮਤੀ ਸੀ ਕਿਉਂਕਿ ਵਿਹਾਰ ਦੇ ਪੱਖੋਂ ਉਹ ਬਾਦਸ਼ਾਹ ਸੀ, ਇਰਾਦਿਆਂ ਦੇ ਪੱਖੋਂ ਉਹ ਜਰਨੈਲ ਸੀ, ਗਿਆਨ ਦੇ ਪੱਖੋਂ ਉਹ ਸੰਤ ਸੀ, ਉਹ ਇੱਕ ਫਿਲਾਸਫਰ ਵਾਂਗ ਸਾਊ ਸੀ, ਅਤੇ ਤਿਆਗ ਦੇ ਪੱਖੋਂ ਉਹ ਸੰਨਿਆਸੀ ਸੀ, ਅਤੇ ਉਸ ਵਿੱਚ ਉਹ ਸਭ ਕੁਝ ਸੀ ਜੋ ਇਸਤਰੀ ਨੂੰ ਪੁਰਸ਼ ਵਿੱਚ ਚੰਗਾ ਲੱਗਦਾ ਹੈ। ਉਸਨੇ ਮੇਰੀ ਜ਼ਿੰਦਗੀ ਵਿੱਚ ਇੱਕ ਟਿਕਾਊ ਲੈ ਆਉਂਦਾ ਸੀ। ਗੱਲ ਅਜੇ ਨੈਣਾਂ ਵਿੱਚ ਹੀ ਸੀ, ਬੁੱਲਾਂ 'ਤੇ ਨਹੀਂ ਸੀ ਆਈ। ਮੈਂ ਅਚਾਨਕ ਹੀ ਉਸਦੀ ਮੁਸਕਰਾਹਟ ਵਿੱਚ ਡਿੱਗ ਪਈ ਅਤੇ ਮੇਰੀ ਜ਼ਿੰਦਗੀ ਸਵਰ ਗਈ। ਮੈਂ ਉਸਦੀ ਲੋਹ ਨਾਲ ਲਿਸ਼ਕ ਪਈ ਸਾਂ। ਮੈਂ ਆਪਣੀ ਜ਼ਿੰਦਗੀ ਦਾ ਸਭ ਤੋਂ ਕੀਮਤੀ ਤੋਹਫ਼ਾ ਆਪਣੇ ਕੁਆਰਾਪਣ ਉਸਨੂੰ ਭੇਟ ਕੀਤਾ ਸੀ। ਮੈਨੂੰ ਆਪਣੇ ਫੈਸਲੇ 'ਤੇ ਅੱਜ ਵੀ ਮਾਣ ਹੈ। ਉਸਨੂੰ ਮਿਲ ਕੇ ਮੈਂ ਆਪਣੇ ਆਪ ਨੂੰ ਲੱਭ ਲਿਆ ਸੀ। ਉਹ ਹਨੇਰੀ ਸੀ ਅਤੇ ਮੈਂ ਰੇਤ ਦਾ ਟਿੱਬਾ। ਉਸ ਦੀ ਜ਼ਿੰਦਗੀ ਵਿੱਚ ਦੁੱਖ, ਮਜਬੂਰੀਆਂ, ਮਾਯੂਸੀਆਂ ਸਨ ਪਰ ਉਸ ਤੋਂ ਸੋਹਣੀ ਅਤੇ ਭਰਪੂਰ ਜ਼ਿੰਦਗੀ ਜਿਉਣ ਦਾ ਸੁਨੇਹਾ ਮਿਲਦਾ ਸੀ। ਉਸਦੇ ਮੁਸਕਰਾਉਂਦੇ ਚਿਹਰੇ ਨੂੰ ਤਾਂ ਮੈਂ ਹਨੇਰੇ ਵਿੱਚ ਵੀ ਪਛਾਣ ਸਕਦੀ ਸਾਂ। ਮੁਸਕਰਾਹਟ ਵਿੱਚ ਸੰਜੀਦਗੀ ਹੁੰਦੀ ਹੈ ਅਤੇ ਇਹ ਸੰਜੀਦਗੀ ਮੁਸਕਰਾਹਟ ਨੂੰ ਦਿਲਕਸ਼ ਬਣਾਉਂਦੀ ਹੈ। ਸਿਆਣਿਆਂ ਅਤੇ ਸੋਹਣੀਆਂ ਇਸਤਰੀਆਂ ਨੇ ਸੰਜੀਦਗੀ ਦਾ ਵਟਣਾ ਮਲਿਆ ਹੁੰਦਾ ਹੈ। ਹਾਸੇ ਨੂੰ ਸੁਣਿਆ ਜਾਂਦਾ ਹੈ, ਮੁਸਕਰਾਹਟ ਵੇਖੀ ਜਾਂਦੀ ਹੈ। 35 ਸਾਲ ਦੀ ਉਮਰ ਵਿੱਚ ਮੁਸਕਰਾਹਟ ਦਾ ਜੋਬਨ ਸਿਖਰ 'ਤੇ ਹੁੰਦਾ ਹੈ।
सुंदरता कुदरत दिंदी है। अकल नूं मनुख मेहनत करके आप कमा लैंदे हन। सियाणे पुरश थोड़े जिहे गवाचे जिहे लगदे हन, जिवें उन्हां दा कोई कीमती विचार गुम गया होवे। विद्वानां विच कुछ पढ़दिआं कोई अंतर झात मिलण उत्ते इकल्लिआं मुस्कुराउण दी आदत पै जांदी है। अते कलाकारां अते कवियां विच मुस्कुराउण अते रोण दोहां दी बिरती भारू हो जांदी है। मुस्कुराउणा अते रोणा वक्खरे कारज हन, पर इन्हां विच कोई विरोध नहीं। अंदरों ये एक दूजे नाल जुड़े हुए हैं। रोण दे स्रोत अते केंद्र वक्खरे हैं, अंदाज उद्देश अते प्रभाव भी वक्खरे हैं, पर फिर भी ये एक दूजे दे नेड़े हैं। इन्हां दा रिश्ता सिद्ध पुट्ठ वाला है। हसन मुस्कुराउण नाल सेहत ठीक रहिंदी है, रोण नाल दिल दे जख्म भर जांदे हन। जिहड़े मुस्कुराउंदे रहिंदे हन उह बीमार नहीं पैंदे, जिहड़े रो लैंदे हन उह जल्दी ठीक हो जांदे हन। रोणा कमजोरी नहीं, इह सुहिरदता दी ताकत दा प्रगटावा है। एक लेखिका दस रही सी कि उह दिन विच एक वारी तां जरूर रोंदी है, इस करके नहीं कि उदास हुंदी है, सगों इस करके कि कुदरत कितनी सोहणी है अते जिंदगी कितनी छोटी है। हसण अते रोण विच अंदरों हवा अते पानी दा बहाव तेज हो जांदा है, अते हवा अते पानी जिंदगी दा आधार है। कुदरत विच भी कई वारी धुप भी निकलदी है अते मीह भी पै रहा हुंदा है। फ्रांस विच बुत भी मुस्कुराउंदे हन। फ्रांस ने इसरी जाति नूं लिपस्टिक दा तोहफा दे के मुस्कुराहट विच रौनक भर दित्ती है। थाईलैंड दे वासी संसार विच सब तो वध मुस्कुराउंदे हन, क्योंकि उत्थे ना मुस्कुराउणा धर्म दे विरुद्ध अते बदशगनी समझिया जांदा है। चीनी जापानी इस्त्रियां नूं गुस्से विखाई देण वास्ते उचेच करना पैंदा है, उन्हां दीआं अखां हर वेले मुस्कुराउंदियां रहिंदियां हन। यूरोप अते अमरीका विच अजनबियां नूं मुस्कुरा के मिलण दा रिवाज है। भारत विच मुस्कुराहट केवल जाणू नूं ही परोसी जांदी है। जदों हर वेले मुस्कुराउंदे चेहरे नूं किसे वेले बिना मुस्कुराहट वेख्या जावे तां उह दो वक्खरे चेहरे प्रतीत हुंदे हन। मुस्कुराहट विच पछाणन दा जादू है। प्यारे वल्लों पछाण लई जाण लई असीं सुरक्षित महसूस करदे हाँ। एक वारी एक फिल्म विच बेघरे निराश उदास गरीब लोकां दा दृश्य फिल्माया जाना सी। डायरैक्टर दा नुमाइंदा बस्ती दे गरीब मायूस उदास लोकां नूं अगली सवेर तैयार रहन लई दस आया। जदों सवेरे फिल्मी अमला पहुंचिया तां अमले वाले वेख के हैरान हो गए, क्योंकि ओ गए गुआचे लोग रातों रात धोते कपड़े पहनी साफ सुथरे बन के मुस्कुराउंदे चेहरिआं नाल उडीक कर रहे सन। फिल्म विच उन्हां नूं पछाण मिलनी सी अते पछाण ने उन्हां दे चेहरे मुस्कुराहटां नाल चमका दिते सन। पछाण मिल जाण दी आस नाल उन्हां नूं अपनी गरीबी दा नहीं अपने इंसान होण दा अहसास हो रिहा सी। मुस्कुराहट विच इंसानियत दी झलक हुंदी है, इंसानियत ही मुस्कुराहट उपजाउंदी है। एक वारी एक मजदूर दा साइकल दे पिछे टिकाया रोटी दा डब्बा डिग पिया। उह सड़क उत्ते अपना डुल्लिया निक सुख इकट्ठा कर रिहा सी कि ट्रक आउंदा वेख के उह परे हो गया। ट्रक दे ड्राइवर ने वेख लिया सी, उसने ट्रक रोकिया अते मुस्कुरा के मजदूर नूं इशारा कीता कि उह अपनियां चीज़ां सांभ लवे। जिहड़े वेख रहे सन उह महसूस कर रहे सन कि डिग्गिया डब्बा सी पर चुकी इंसानियत गई सी। इस संसार विच तुहाडी सब तो चंगी सेवा यह है कि निंदा तो मुक्त होवे, सर्वत दा भला सोचो अते मुस्कुराओ। हर कोई प्रसन्न मुस्कुराउंदे व्यक्ति नूं मिलना चाहुंदा है, क्योंकि प्रसन्न मुस्कुराउंदे व्यक्ति चंगीआं सूचनावां ही दिंदे हन। जिंदगी दा उद्देश अमीर होना नहीं प्रसन्न होना है। इह सोची बहुत धन कमाउण मगरों उपजी निराशा विचों प्राप्त हुंदी है। मुस्कुराहट चंगी सेहत दा संकेत है अते जिस दी चंगी सेहत चंगी है उसका हर दिन त्यौहार हुंदा है।
ਕਹਿੰਦੇ ਹਨ ਬੱਚਾ ਮਿਲੇ ਮੁਸਕਰਾ ਕੇ ਵੇਖੋ। ਬੱਚੇ ਪਿਆਰ ਦੀ ਭਾਸ਼ਾ ਸਮਝਦੇ ਹਨ। ਬਜ਼ੁਰਗ ਮਿਲੇ ਧਿਆਨ ਦਿਓ, ਉਹ ਮੁਸਕਰਾ ਕੇ ਅਸੀਸ ਦੇਣਗੇ। ਬਿਮਾਰ ਮਿਲੇ ਹਾਲ ਪੁੱਛੋ, ਬਿਮਾਰ ਆਪਣੇ ਹਾਲ ਦੱਸ ਕੇ ਅਰੋਗ ਮਹਿਸੂਸ ਕਰਦੇ ਹਨ ਅਤੇ ਮੁਸਕਰਾਹਟ ਨਾਲ ਧੰਨਵਾਦ ਕਰਦੇ ਹਨ। ਕੋਈ ਇਕੱਲਾ ਹੈ, ਉਸ ਕੋਲ ਬੈਠੋ, ਤੁਹਾਡੀ ਮੁਸਕਰਾਹਟ ਉਸਦੀ ਉਦਾਸੀ ਨੂੰ ਧੋ ਦੇਵੇਗੀ। ਕੋਈ ਕਮਜ਼ੋਰ ਹੈ, ਉਸਨੂੰ ਮੁਸਕਰਾ ਕੇ ਹੱਲਾਸ਼ੇਰੀ ਦਿਓ, ਬਾਕੀ ਸਭ ਕੁਝ ਉਸ ਕੋਲ ਪਹਿਲਾਂ ਹੀ ਹੁੰਦਾ ਹੈ। ਮੁਸਕਰਾਹਟ ਬਾਰੇ ਸਭ ਤੋਂ ਚੰਗੀ ਗੱਲ ਇਹ ਹੈ ਕਿ ਇਸ ਦੀ ਕੋਈ ਲਾਗਤ ਨਹੀਂ, ਪਰ ਇਸ ਦੀ ਸਭਨੀ ਥਾਈਂ ਲਾਭ ਹੀ ਲਾਭ ਹੈ। ਤੁਸੀਂ ਮੁਸਕਰਾਉਣ ਦੇ ਪਹਿਲਾਂ ਹੀ ਅਨੇਕਾਂ ਅਵਸਰ ਗੁਆ ਚੁੱਕੇ ਹੋ। ਮੁਸਕਰਾਓ, ਹੋ ਸਕਦਾ ਹੈ ਕੱਲ੍ਹ ਮੁਸਕਰਾਉਣ ਦਾ ਮੌਕਾ ਹੀ ਨਾ ਮਿਲੇ ਅਤੇ ਪਛਤਾਉਣਾ ਪਵੇ। ਧੰਨਵਾਦ। Thank you.